गुड मॉर्निंग स्टूडेंट्स, वेलकम टू ऑनलाइन मॉर्निंग असेंबली। आज मिति है 23 नवंबर 2020। दिन सोमवार मंडे MONDAY मंडे। आज ਦਾ ਵਿਚਾਰ ਹਮੇਸ਼ਾ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਪਿਆਰੇ ਬੱਚਿਓ, ਸ਼ਹਿਰਾਂ ਅਤੇ ਕਸਬਿਆਂ ਵਿੱਚ ਟ੍ਰੈਫਿਕ ਜਾਮ ਅਤੇ ਹਾਦਸੇ ਤੋਂ ਬਚਣ ਲਈ ਇਹ ਨਿਯਮ ਬਣਾਏ ਜਾਂਦੇ ਹਨ, ਜਿਵੇਂ ਕਿ ਸੜਕ ਤੇ ਹਮੇਸ਼ਾ ਖੱਬੇ ਪਾਸੇ ਤੁਰਨਾ, ਸੜਕ ਪਾਰ ਕਰਨ ਲਈ ਜ਼ੈਬਰਾ ਕ੍ਰਾਸਿੰਗ ਦੀ ਵਰਤੋਂ ਕਰਨਾ, ਟ੍ਰੈਫਿਕ ਲਾਈਟਸ ਨਿਯਮਾਂ ਦੀ ਪਾਲਣਾ ਕਰਨਾ ਆਦਿ। ਇਹਨਾਂ ਸਾਰਿਆਂ ਨਿਯਮਾਂ ਦੀ ਸਾਨੂੰ ਪਾਲਣਾ ਕਰਨੀ ਚਾਹੀਦੀ ਹੈ। ਇਹਨਾਂ ਨਿਯਮਾਂ ਦੀ ਪਾਲਣਾ ਕਰਕੇ ਹੀ ਅਸੀਂ ਆਪਣੇ ਆਪ ਨੂੰ ਅਤੇ ਦੂਜਿਆਂ ਨੂੰ ਸੁਰੱਖਿਅਤ ਕਰ ਸਕਦੇ ਹਾਂ। ਸਾਡਾ ਪਹਿਲਾ ਪ੍ਰਸ਼ਨ, ਸਿੱਖ ਧਰਮ ਦੇ ਚੌਥੇ ਗੁਰੂ ਕੌਣ ਹਨ? ਪਿਆਰੇ ਬੱਚਿਓ, ਚੌਥੇ ਗੁਰੂ ਦਾ ਨਾਮ ਹੈ ਸ੍ਰੀ ਗੁਰੂ ਰਾਮਦਾਸ ਜੀ। ਸਾਡਾ ਅਗਲਾ ਪ੍ਰਸ਼ਨ, ਪੰਜਾਬ ਦੇ ਵਿਧਾਨ ਸਭਾ ਹਲਕੇ ਕਿੰਨੇ ਹਨ? ਪੰਜਾਬ ਦੇ ਵਿਧਾਨ ਸਭਾ ਹਲਕੇ ਹਨ 117। ਸਾਡਾ ਤੀਜਾ ਪ੍ਰਸ਼ਨ, ਵਿਸ਼ਵ ਕੁਦਰਤ ਸੰਭਾਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਵਿਸ਼ਵ ਕੁਦਰਤ ਸੰਭਾਲ ਦਿਵਸ ਹਰ ਸਾਲ 28 ਜੁਲਾਈ ਨੂੰ ਮਨਾਇਆ ਜਾਂਦਾ ਹੈ। ਸਾਡਾ ਅਗਲਾ ਪ੍ਰਸ਼ਨ, ਰੋਮਨ ਅੰਕ ਪ੍ਰਣਾਲੀ ਵਿੱਚ 19 ਕਿਵੇਂ ਲਿਖਿਆ ਜਾਂਦਾ ਹੈ? 19 ਨੂੰ ਅਸੀਂ ਲਿਖਦੇ ਹਾਂ ਬੱਚਿਓ x ਯਾਨੀ 10। ਸੱਜੇ ਪਾਸੇ ਲਿਖਾਂਗੇ IX ਯਾਨੀ 9। XIX 19। ਸਾਡਾ ਅਖੀਰਲਾ ਪ੍ਰਸ਼ਨ, ਇੱਕ ਵਰਗ ਦੀਆਂ ਕਿੰਨੀਆਂ ਭੁਜਾਵਾਂ ਹੁੰਦੀਆਂ ਹਨ? ਇੱਕ ਵਰਗ ਦੀਆਂ ਹੁੰਦੀਆਂ ਹਨ ਬੱਚਿਓ 4 ਭੁਜਾਵਾਂ। ਆਓ ਬੁਝੀਏ। 32 ਨੇ ਸਿਪਾਹੀ ਉਸਦੇ, ਐਸਾ ਹੈ ਇੱਕ ਰਾਜਾ, ਇੱਕ ਭੈਣ ਸਿਪਾਹੀਆਂ ਦੀ, ਇੱਕੋ ਹੈ ਦਰਵਾਜ਼ਾ। ਕੀ ਹੈ ਬੱਚਿਓ? ਹਾਂਜੀ, ਮੂੰਹ। Today's words for practice. Today all words is water animals. The first word is fish. FISH. Fish means मच्छी. Next word is octopus. OCTOPUS. Octopus means octopus. Next animal is jellyfish. JELLY. Jelly. FISH. Fish. Jellyfish means jelly मच्छी. Next animal is crocodile. CROCODILE. Crocodile means मगरमच्छ. The last animal is dolphin. DOLPHIN. Dolphin means dolphin. प्यारे बच्चों, आज दे all animals ने fish, octopus, jellyfish, crocodile and last dolphin। ਇਹਨਾਂ ਨੂੰ ਪੜ੍ਹੋ, ਲਿਖੋ ਅਤੇ ਪ੍ਰੈਕਟਿਸ ਕਰੋ। ਤੇ ਹੁਣ ਸਵੇਰੇ 9 ਵਜੇ DD ਪੰਜਾਬੀ ਤੇ ਤੁਸੀਂ ਆਨਲਾਈਨ TV ਕਲਾਸਿਸ ਅਟੈਂਡ ਜ਼ਰੂਰ ਕਰਨੀਆਂ ਹਨ। ਅਤੇ ਇਸ ਦੇ ਨਾਲ ਹੀ ਤੁਹਾਨੂੰ ਸਕੂਲ ਸਿੱਖਿਆ ਵਿਭਾਗ ਪੰਜਾਬ ਵੱਲੋਂ ਭੇਜੀ ਗਈ ਅਭਿਆਸ ਸ਼ੀਟ ਮਿਸ਼ਨ 100% ਸਾਰੇ ਹੀ ਬੱਚਿਆਂ ਨੇ ਪੜ੍ਹਨਾ ਹੈ, ਫਿਰ ਇਸ ਨੂੰ ਜ਼ਰੂਰ ਹੱਲ ਕਰਨਾ ਹੈ। ਥੈਂਕ ਯੂ।